ਪਿੱਛੇ ਆਪਣਾ ਫੀਟ ਵੀ ਆਇਆ ਖੜਾ ਦਾ ਰੂਟਰ ਲੈ ਕੇ ਉੱਤੇ ਨੂੰ ਮਾਰਾਂਗੇ ਜੀ। ਰੂਟਰ ਦੋਹਰੀਆਂ ਡਿਸਕਾਂ ਫੇਰ ਕੇ ਉੱਤੋਂ ਰੋਟੇਟਰ ਫੇਰ ਦਿਆਂਗੇ, ਫਿਰ ਉੱਤੇ ਨੂੰ ਹੱਲ ਵਾਵਾਂਗੇ। 2-3 ਦਫਾ ਹੱਲ ਫੇਰ ਕੇ ਫਿਰ ਰੂਟਰ ਮਾਰਨਾ ਪਿਆ, ਫਿਰ ਰੂਟਰ ਮਾਰਾਂਗੇ। ਜੀ ਦੋਹਰ ਲੱਗਣ ਦੀ ਆ ਪਾੜ ਲੱਗੀ ਹੋਈ ਹੈ। ਇਹ ਦੋਹਰਾ ਫੇਰਾ ਜਾ ਰਿਹਾ ਜੀ। ਹੋਈ ਆ ਦੇਖ ਲਓ, ਜਾ ਰਹੀਆਂ ਜੀ ਖੁੱਬਦੀਆਂ। ਇਹ ਜੀ ਆਪਣਾ 480 ਖੜਾ ਫੀਟ ਇੱਕ ਲੀਵਰ ਹੈ। 480 ਫੀਟ ਇੱਕ ਲੀਵਰ ਹੈ। 48 ਕਟਾ ਰੋਟੇਟਰ ਹੈ ਪਿੱਛੇ। ਇਹ ਆਪਣਾ ਗਾਜ਼ੀ